Var det et godt nej? बारिश तेज आ गई। बारिश एक बंद कर रात तक कम है। तो ना बारिश कह नहीं दिसती पई दे करा देखे नजर दे नजर दे पई है। हाँ हसन बारिश दिखे ना बेटा हसन बाद दिखे साथ बन दे हसन फुल बारिश भी देख फुल एक दो दिन पहले में अंधारी झाड़ में बंद रह गए आज बस बारिश ही आ गई है। बहुत तेज झाड़ अंधारी है तूफान है समझो बिजली देख बिजली असा हूँ अंदर बैठे हैं जैसे बकरियां सारे बहर है ना सारे कोल हुनर तो कई गए नहीं जिते रात आई भी लोग बड़ाई पे हैं ते रोल लगे हैं चस वधी आई है एक में लग दी पे मैं ए लाई जिम का ठीक हो तो बंद कर ए दिसी से चैन ले ये सारा ओछला मेरे दिल दे जै जै बारे कर ही अख दे नीर कुनावे जी ਇਹ ਕੁਝ ਬਾਰਿਸ਼ ਹੈ ਵੀਵਰਸ ਤੁਸਾਂ ਸਾਰੇ ਦਿਹਾਤ ਜ਼ਿਆਦਾ ਬਾਰਿਸ਼ ਆਉਂਦੀ ਹੈ ਅਸਾਂ ਜ਼ਰੀ ਇੱਕ ਵੀਡੀਓ ਬਣੇ ਨੇ ਤੁਸਾਂ ਕਿ ਜ਼ਿਆਦਾ ਸਾ ਵੀਡੀਓ ਬਣੇ ਨੇ ਤੇ ਦੇ ਦੇ ਨਹੀਂ ਵੇ ਇਹ ਵੀਵਰਸ ਦੇ ਛਾਪੜ ਤੇ ਇਤਨੇ ਕਿਉਂ ਅਸਾਂ ਰੱਖੇ ਦੇ ਬਾਰਿਸ਼ ਆਸੀ ਵੱਲ ਆਵਾਜ਼ ਅਸੀਂ ਤੇ ਕਮਾਲ ਆਵਾਜ਼ ਧੁਨ ਤੈਤ ਬਣਦੀ ਪਈ ਤੁਸਾਂ ਹੀ ਛਾਪੜ ਦੀ ਵਜ੍ਹਾ ਕਰਦਾ ਵੀਡੀਓ ਦੇ ਦੇ ਬੈਠੇ ਰਹੇ बारिश रुक गई है ए तुसा दिखे बिजली दिखे गाइस थोड़ी तेज बिजली है आज बारिश बहु होय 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 चांदर ते पहुंच गए हैं जिठे वे चांदर की जमीन की वे हैं गाइस चांदर ते आए वदे हैं चीन ना दाल के सब तस्वीर अच्छी के ने वदे हैं गाइस ये देखो चांदर की जमीन की वे चमक दी पई है असल ते थों लीकी जेरे पेन ना थों सब बकरी घन लगे हैं उन्होंने पेड़े दे ये पेन तो चांदर की जमीन टैट है इतना दिखे वे
ਲੈਟ ਚਲੀ ਗਈ गाइस, रात को देखें कितना गहरे बादल है और बिजली को देखें इस साइड पे ना, जहाँ पे बिजली है यहाँ पे बहुत ज़्यादा बारिश हो रही है और ठंडी ठंडी हवा चल रही है आज रात को। इस साइड पे काफ़ी देर से बिजली है, ठीक है, आसमानों पे, और ठंडी ठंडी हवा भी इस साइड से आ रही है। लगता है इस साइड पे बहुत ज़्यादा बारिश है। देखें, डेढ़ मिनट हो चुके और डेढ़ मिनट में कितना ज़्यादा बिजली चमक चुकी है आसमानों पे। चलो बाय। इतना फुल बिजली है सर सवेर। ਹੁਨਰ ਤਾਂ ਹੈ ਤੇਰੇ ਕੋਲ, ਤੇਰੇ ਤਾਂ ਮਜ਼ੇ ਨੇ, ਹੁਨਰ ਹੈ ਸਾਰੇ ਕੋਲ, ਹੁਨਰ ਕਿਆ ਨੇ ਕਥੇ ਸੇ ਸਾਦਾ ਸਾਰੀ ਜ਼ਿੰਦਗੀ ਬੱਕੇ ਅੱਛੇ ਹੋਏ ਸਾਂ। ਗਾਇਸ ਡਿੱਠੇ ਹੋਏ ਸਾਰੇ ਕੋਲ ਹੁਨਰ ਕਿਆ ਨੇ, ਰਾਤ ਦਾ ਵੀਡੀਓ ਬਣਾ ਖੜਾ ਹੈ ਬਸ। ਤਲੀਮ ਇਤਨਾ ਸਾਰੇ ਕੋਲ, ਬਾਰਾਂ ਕੀਤੀ ਕਿਹੜੇ ਹੈ, ਕੋਈ ਨੌਕਰੀ ਲੱਗੀ ਕਿਆ ਨਹੀਂ, ਬੱਕਰੀਆਂ ਛਿੜੇ ਨੇ ਉਹਨੇ ਸ਼ੌਕ ਤੌਰ ਦੇ ਵੀਡੀਓ ਬਣੇ ਨੇ, ਰਾਤ ਦਾ ਵਲੌਗ ਬਣੇ ਨੇ। ਵਾਲਦੀ ਤੁਸੀਂ ਸਾਡੇ ਇੱਕ ਵਲੌਗ ਹੀ ਨਹੀਂ ਵੇਖਦੇ ਤੇ ਵਾਇਰਲ ਇੱਕ ਨਹੀਂ ਵੇਖ ਕੀਤਾ। ਚਲੋ ਕਈ ਗੱਲ ਨਹੀਂ, ਰੁਲ ਤੇ ਗਏ ਪਰ ਚਸ ਵਧੀਆ ਹੀ ਹੈ। ਭਲਾ ਥਿਆ ਮੀਆਂ ਨਿਵੇ ਵੀਡੀਓ ਦਿੱਤੇ ਨਿਵੇ ਵਾਇਰਲ ਕਰੇ ਦੇ ਸਾਕੋ। ਬਾਰਿਸ਼ ਦਾ ਇੰਜੋਏ ਕਰੋ, ਇਸ ਗੜ ਖੂਬਸੂਰਤ ਠੰਡਾ ਮੌਸਮ ਬਣਾਏਗਾ ਇਸ, ਔਰ ਠੰਡੀ ਠੰਡੀ ਹਵਾ ਵੀ ਚੱਲੀ ਹੋਈ ਹੈ, ਚਾਰੋਂ ਤਰਫ ਬਾਦਲ ਹੀ ਬਾਦਲ ਹੈ, ਔਰ ਬਿਜਲੀ ਆਪ ਦੇਖ ਰਹੇ ਇਸ ਵੀਡੀਓ ਮੇ ਕਿਤਨਾ ਤੇਜ਼ ਬਿਜਲੀ ਹੈ। ਰਹਿਮਤ ਕੀ ਬਾਰਿਸ਼ ਹੋ, ਵੈਸੇ ਵੀ ਫਸਲੋਂ ਕਾ ਜ਼ਰੂਰਤ ਹੈ, ਪਾਣੀ ਕਾ ਬੜਾ ਮਸਲਾ ਹੈ ਹਮਾਰੇ ਗਾਓਂ ਮੇ, ਖਾਸ ਤੌਰ ਪਰ ਹਮਾਰਾ ਵੋ ਨਹੀਂ ਹੈ ਟਿਊਬਵੈਲ, ਸੋਲਰ, ਹਮਾਰਾ ਸੋਲਰ ਸਿਸਟਮ ਨਹੀਂ ਹੈ, ਜਿਸਕੀ ਵਜ੍ਹਾ ਸੇ ਹਮ ਕੋਸ਼ਿਸ਼ ਮੇ ਹੈ ਕਿ ਹਮ ਆਪਣਾ ਸੋਲਰ ਲਗਵਾ ਲੇ, ਔਰ ਇਹ ਦੁਆ ਕਰਤੇ ਕਿ ਰਹਿਮਤ ਕੀ ਬਾਰਿਸ਼ ਹੋ, ਤਾਂ ਕਿ ਹਮਾਰਾ ਘਾਸ ਨਾ ਮੁਕੰਮਲ ਜੋ ਖੇਤ ਹੈ ਘਾਸ ਵਾਲੇ, ਬਾਰਿਸ਼ ਕੀ ਵਜ੍ਹਾ ਸੇ ਫੁੱਲ ਬਾਰਿਸ਼ ਹੈ, ਔਰ ਨੁਕਸਾਨ ਕੋਈ ਨਾ ਹੋ, ਖੇਤ ਸ਼ਰਾਬ ਹੋ ਜਾਏਗੇ। ਤੋ ਮਿਲੇਂਗੇ ਸੁਬਹ ਇਨਸ਼ਾਅੱਲਾ। ਇੱਕ ਮਿੰਨੀ ਸਾ ਵਲੌਗ ਹੈ, ਔਰ ਖੁਦਾ ਹਾਫਿਜ਼, ਮਿਲੇਂਗੇ ਸੁਬਹ।